ਵੀਡੀਓ ਵੇਲਾ ਡੱਕ ਕਰਨੇ ਨੂੰ ਕਰ ਲਾ ਜਿੰਨਾ ਹੋ ਜਾਂਦੀ ਸਹੀ ਹੈ ਅੱਗ ਤੇਲ ਰਹੇਗੀ ਆ ਇੱਥੇ ਆ ਜਿਹੜਾ ਨਾ ਪਿਆਜ਼ ਵੀ ਉਸ ਦੇ ਇੰਜ ਦੀ ਅੱਗ ਤੇ ਕਰ ਲੈਣਾ ਚਾਹੀਦਾ ਹਾਂ ਸਹੀ ਗੱਲ ਬਾਟ ਕਰਾ ਭਾਈ ਆ ਬੈਗ ਸੇ ਕੋਈ ਇਨਕੀ ਕੁਰਸੀਆਂ ਹੋਣ ਤੇ भी लग गई यार चंबड़ नहीं है अपना देख बलना ही बलना ये भी पेट्रोल ही है बड़े में है यार ऐसा कि दही लाते ने फिर की आंदे दही दे आंदा ही नहीं ते रायता नहीं बनाना नहीं वो बाद ले ये चैनल वास्ते बनदी है हाँ जी किहड़े चैनल यूट्यूब चैनल बनाया सॉरी नहीं 51 हो गए अच्छा सब्सक्राइबर उसते पिंड नहीं हो 128 हो गए ने जनाब घंटे अच्छा थोड़े रह गए ना फिर तो हाँ फिर 3000 रह गए कमा कमा यूट्यूब चैनल ही हाँ रखना था तो कोई नहीं गिरे आ फटियां तो रख फटियां तो रख हाँ जिंदे इथों सब्जी दे लिए लैके खानी चाहिए उन्होंने सुलह नहीं ना की सुलह माड़ी उन्होंने पानी के करके उन्होंने लिया के टमाटर पीते ने फ्री कि हाज साहब चुप रहने हाज साहब आते नहीं 2 बारी तुम भराओगे एक ही भरावांगे तुम बहुता इस्तेमाल पल्लों पैसे देने कंपनियां अगना इन्ना पानी ऐसा बंदर आए ने 5-6 बारी बाहर गए ने आए ने गाला करते पता नहीं कि पानी इस्तेमाल करते ने मछली भी गंदे होंगे ना नहाने नुंदे ते नहीं आंदे 10 बंदे रहंदे ने धोंदे ने सब्जियां भी पानी के ऊपर भी की कोई करदे लगे रहंदे ने ये निकले लेंदे जे कपड़े बल्दियां होंदी है हफ्ते च करी सफाई करके लोगों ने कहना साडे गंदे नाले मरियम लगी दी है सफाइयां करना पिंडा में भी बंदे जंदे कल रही है पसरूर को ना ढाड़ है जज नहीं झाड़ी दी वेखी नहीं
ਚਾਲ ਭੱਟੀ ਦੀ ਗਲੀ ਸਾਫ਼ ਹੋ ਰਹੀ ਹੈ ਘਰ ਦੇ ਕੋ ਤੇ ਇਹ ਹੈ ਤਾਂ ਹੀ ਤੇਰੇ ਪਿੱਛੇ ਆਹ ਦੋ ਨੂੰ ਪੜਨ ਇਹ ਵੱਡੀ ਹੈ ਛੋੜੇ ਪਾਸੇ ਬੜ ਯਾਰ ਉੜਨਾ ਲੱਕੜੀ ਪਲਟਾਇਆ ਨਾ ਨੁੱਕਰ ਤੋਂ ਥੱਲੇ ਚਲ ਚਾਈਨੀਜ਼ ਹੁੰਦੇ ਤਾਂ ਉਹਨਾਂ ਚਾਪ ਚਿਕਨ ਚੁੱਕ ਲੈਣੀ ਉਹਨਾਂ ਬਿੱਲੀ ਭੂਰੇ ਤੇ ਬਣ ਲੈਣੀ ਉਹਨਾਂ ਦੂਰ ਰੱਖਣੀਆਂ ਨਾ ਬੜੀਆਂ ਨਹੀਂ ਹੋਰ ਰੱਖ ਲਿਆ ਬਹੁਤ ਨੇ ਕਿ ਵੇਖ ਲੈ ਯਾਰ ਇੰਨਾ ਨਹੀਂ 3 ਕਿਲੋ ਹੋਣੀ ਮੁਰਗੀ 2600 ਗ੍ਰਾਮ 2.5 ਕਿਲੋ ਹੈ ਹਾਂ 800 ਗ੍ਰਾਮ ਹੈ ਹਾਂ, ਅੱਠੀ ਦੀਆਂ ਚੜੀਆਂ ਬੜੀ ਹੈ ਕਿ ਰਾਤੀ ਨਹੀਂ ਹੁੰਦਾ ਅਸੀਂ ਤਾਂ ਰਾਤੀ ਹੁਣ ਖਾਂਦੇ ਹੀ ਨਹੀਂ ਵਾਵਾ ਦੇਰ ਹੋ ਗਈ ਅੱਛਾ ਜੀ ਚੱਕਦੇ ਅਸੀਂ ਦੁੱਧ ਸ਼ੁੱਧ ਗਰਮ ਕਰਕੇ ਪੀ ਲਈਦਾ ਤਾਂ ਰਾਤ ਨੂੰ ਭੱਜ ਕੇ ਰੋਟੀ ਖਾਂਦੇ ਹਾਂ ਕੰਮ ਕਰਨ ਵਾਲੇ ਬੰਦੇ ਤੇ ਫਿਰ ਇੱਕ ਦੋ ਵਾਰੀ ਖਾਧੀ ਵਿਹਲੇ ਬਹਿ ਬਾਹਰੋਂ ਮੈਂ ਬਲਾਲ ਸਾਹਿਬ ਹੁੰਦੇ ਬਸ ਹਵਾਦਾਰੀ ਹੁੰਦੀ ਉਹੀ ਗੱਲ ਹਜ਼ਮ ਕਿੱਥੇ ਦੁਪਹਿਰ ਨੂੰ ਕਰਨੀ ਚੌਲ ਹੁੰਦੇ ਨੇ ਚੌਲਾਂ ਤੋਂ ਮੈਂ ਦਿਲ ਹੀ ਨਹੀਂ ਕਰਦਾ ਨਾਲੇ ਮਜ਼ਦੂਰ ਬੰਦਾ ਜਿਹੜਾ ਨਾ ਕਰਦਾ ਕੰਮ ਤੇ ਉਹ ਜਿੰਨਾ ਮਰਜ਼ੀ ਖਾ ਲੇ ਉਹਨੂੰ ਹਜ਼ਮ ਹੋ ਜਾਣੀ ਉਹਨੂੰ ਨੀਂਦਰ ਵੀ ਬੜੀ ਚੰਗੀ ਆਉਂਦੀ ਉਹਨੇ 3-4 ਦਿਨ ਤੇ ਹਜ਼ਮ ਨਹੀਂ ਰੋਟੀ ਨਵੇਂ ਨਹੀਂ ਆ ਹੁਣ ਖਾ ਕੇ ਸੌਂ ਜਾਣਾ ਉੱਥੇ ਰੇ ਵੀ ਕੁਝ 5-7-10 ਦਿਨ ਵਿਹਲੇ ਹੀ ਆ ਤੇ ਫਿਰ ਖਾ ਕੇ ਸੌਂ ਜਾਣਾ ਚਲੋ ਅੱਲਾ ਖੈਰ ਕਰੇ ਹਜ਼ਮ ਤੇ ਇੰਝ ਹੀ ਹੁੰਦੀਆਂ ਨੇ ਫਿਰ ਪ੍ਰਦੇਸ਼ ਵਿੱਚ ਕਿੰਨਾ ਖੁੱਲਾ ਇਲਾਕਾ ਵੇਖੋ ਉਹਨਾਂ ਨੇ ਛੱਡਿਆ ਇੱਥੇ ਤੇ ਹੁਣ ਕਬਜ਼ਾ ਹੀ ਨਹੀਂ ਪਾਕਿਸਤਾਨ ਜਿੰਨੀ ਖੁੱਲੀ ਜਗ੍ਹਾ ਸ਼ਹਿਰ ਦੇ ਵਿੱਚ ਹੁੰਦੀ ਉਹ ਭਾਂਡੀ ਹੈ ਬਈ ਕਬਜ਼ੇ ਵਾਲਿਆਂ ਨੂੰ ਵੇਖੇ ਨਹੀਂ ਹਾਂ ਕਸਰੂਰ ਡਸਕਾ ਲਾਲ ਮਸਜਿਦ ਵੀ ਉਹਨਾਂ ਪੀ ਲੋਕੀ ਢਾਣ ਲੱਗ ਪਏ ਨੇ ਯਾਰ ਸਾਡਾ ਚਵਿੰਡੇ ਦੇ ਵਿੱਚ ਨਹੀਂ ਢਾਂਦੇ ਪਤਾ ਨਹੀਂ ਕਿਉਂ ਢਾਣਗੇ ਹੁਣ ਢਾਣ ਗਏ ਨਾਜ਼ਮ ਨਹੀਂ ਨਿਸ਼ਾਨਦੇਹੀ ਜੇ ਨੇ ਕਰਨੀ ਹੈ ਤੇ ਫੇਰ ਢਾਣੀ ਨਾ ਕਿ ਜ਼ਾਰੀ ਗੱਲ ਪਿੰਡਾਂ ਵਾਲੀਆਂ ਗਲੀਆਂ ਵੀ ਆਣ ਕੇ ਖੁੱਲੀਆਂ ਕਰਨੀਆਂ ਚਾਹੀਦੀਆਂ ਆਹੋ ਪਿੰਡਾਂ ਵਾਲੀਆਂ ਦੀ ਕੋਈ ਜਾਣਦੇ ਹੀ ਨਹੀਂ ਨਾ ਹੈ ਉਹ ਤਾਂ ਲਾਲ ਲਕੀਰ ਸੀ ਨਾ ਹਾਜੀ ਵੀ ਅੰਦਰ ਕੀ ਕਰਦੇ ਘਰ ਘੁੰਮਣਾ ਆਇਆ ਫਿਰ ਬੁੱਝ ਜਾਂਦੀ ਹੈ ਘੁਮਾਇਆ ਵੀ ਸੌ ਜਾਂਦੀ ਹੈ ਆਹ ਕੁਝ ਵੀ ਨਹੀਂ ਹੁੰਦੀ ਹੈ ਯਾ ਜੀ ਬਲਦੀ ਤੇ ਕੰਮ ਠੀਕ ਨਹੀਂ ਕਰਦਾ ਸੇਕਾ ਸਹੀ ਲੱਗਦਾ ਘਰ ਦਾ ਕੀ ਪਿਆ ਕਾਲ ਕਰ ਫੋਨ ਲੱਗੇ ਹੋਣੇ ਕਰਨ ਦਾ ਫੋਨ ਚੱਲਦੀ ਮੈਂ ਐਸੇ ਕਸ਼ਮਕਸ਼ ਚ ਹੋਣੇ ਨੇ ਕਿ ਹਲੇ ਅੱਗੇ ਨਹੀਂ ਲੱਗੇ ਹੋਣੇ ਦੂਏ ਹਾਜੀ ਅੰਦਰ ਬਹਿ ਰਹੇ ਕਾਰ ਤੇ ਲੱਗ ਰਹੇ